सत श्री अकाल जी, चढ़दी कला टाइम टीवी देख रहे सारे दर्शकों का देश प्रदेश लाइव प्रोग्राम दे विच बहुत बहुत स्वागत। मैं थोड़ा अपना दोस्त अमन हाजर हाँ जी लैके प्रोग्राम जिदे विच अज फिर असीं गल करांगे स्टूडेंट वीज़ा संबंधी। जिहड़े स्टूडेंट्स जिहड़े विद्यार्थी साडे तों क्वेरीज करते हैं अपने सवाल भेजते हैं उन्हां बारे ये सारी डिस्कशन करन लई रोज़ सदा दिता जांदा एक एक्सपर्ट नूं उन्हां दी टीम नूं ताकि हर तरह की क्वेरीज जिहड़ियां तुहाडियां साडे तक पहुँचदियां ने उन्हां नूं एक सही तरीके नाल हल किया जा सके। अज भी सवालों का सिलसिला जारी रखांगे। जिहड़े एक्सपर्ट मेरे नाल मौजूद ने उन्हें जी पाइनियर तो डॉक्टर रवि गर्ग ते उन्हां दी ही टीम दे न्यूजीलैंड एक्सपर्ट सुखपाल मैम, दोनों का स्वागत कर दिए पहले बहुत बहुत स्वागत जी। अमन जी देश प्रदेश दे विच सद्दे लई बहुत बहुत धन्यवाद ते सारे दर्शकों नूं मेरी प्यार भरी सत श्री अकाल जी। सो काफ़ी वारी डॉक्टर साहब ये कहिंदी सी भी पाइनियर ICCRC मैंबर ने उन्हां वल्लों होर भी कंट्रीज़ दी सर्विसिज दित्तियां जांदियां कि नहीं, सो अज खास तां सद्दा दित्ता कि वी आपां अज पाइनियर वल्लों ही न्यूजीलैंड की गल करिए ते खासकर एक जिहड़े गैसट सुखपाल मैम साडे नाल मौजूद ने उह सारी डिस्कशन दे विच हिस्सा लैणगे। शुरुआत पहले सर तों करना चाहुंदा, डॉक्टर साहब जदों न्यूजीलैंड की आपां गल करदे हां कैनेडा करते करते न्यूजीलैंड भी डेस्टिनेशन तुसी उहदे बराबर देखदे हो, बच्चों का क्रेज़ भी बराबर है, किस तरह के क्वेरीज ने बच्चों दी, किस तरह बच्चे उस बारे इंटरस्ट दिखा रहे हैं न्यूजीलैंड बारे? बिल्कुल अमन जी, न्यूजीलैंड दे विच भी बहुत सारे बच्चे जाने च इंटरस्टड होंदे, बहुत वधिया डेस्टिनेशन हैगी है। ज़्यादातर वो बच्चे जाते हैं जिन्हां दे रिलेटिव ने फ्रेंड्स ने, एक छोटी कंट्री है, घट पापूलेशन हैगी है और बहुत सा जिहड़ी है उत्थे फैसिलिटीज ने। दूसरा ये कि बच्चे कैनेडा दे विच भी इंटरस्टड होंदे ने बहुत सारे जान दे विच, बैंड उन्नी नहीं आ पाते तो वह बच्चे दूजी ऑप्शन लेना जो सैकेंड ऑप्शन न्यूजीलैंड रख चलते हैं तो न्यूजीलैंड वास्ते वीजा लगवाते जी। सुखपाल मैम थोड़े वाल आना चाहना, जो न्यूजीलैंड की बच्चे बारे गल करते हैं सर ने कहा जिम्मे बैंड घट आ गई या कई बच्चे पहले इंटरस्टड होंगे न्यूजीलैंड जाना है, की खास खिच का केंद्र है, क्वालिटी ऑफ एजुकेशन है, कंट्री सोहनी है, की खास चीज़ा ने जिहड़ियां खिच दियां बच्चे? देखो एक न्यूजीलैंड है जिहड़ा अच्छा डेस्टिनेशन है बच्चों के लिए, स्टूडेंट्स के लिए, और स्टूडेंट जाने विच इंटरस्टेड भी होंदे ने क्योंकि हर तरह के हर फील्ड के रिलेटेड उत्थे कोर्सेज अवेलेबल हैगे ने स्टूडेंट के लिए। जो स्टडी वर्क एंड सेटल वाली न्यूजीलैंड की पॉलिसी हैगी है वह भी अट्रैक्ट करती है स्टूडेंट्स नूं, और स्टूडेंट काफ़ी इंटरस्टेड होंगे ने कि वो न्यूजीलैंड जाके स्टडी करना चाहते हैं जी। बिल्कुल सही गल कीती सुखपाल मैम ने, जिहड़ी पॉलिसी है बेसिकली न्यूजीलैंड की जो असीं हमेशा गल करते हैं स्टडी वर्क एंड सैटल, वो पॉलिसी भी काफ़ी अट्रैक्ट करती है जिहड़ी कि एक बच्चे नूं स्टडी तो लैके सैटल होने तक की ऑप्शनस दिंदी है। बट पहल जिहड़ी है वो स्टडी है, उस स्टडी बारे की कुछ लोड़ है, की कुछ चीज़ों की लोड़ पएगी वो समझना बहुत ज़्यादा जरूरी है, वो एक जरूरी है चंगा कंसल्टेंट चंगा गाइडेंस लिए थोड़े को एक्सपर्ट होना। सो अज साडे नाल न्यूजीलैंड टीम जिहड़े पाइनियर दे एक्सपर्ट सुखपाल मैम भी ने, डॉक्टर रवि गर्ग भी साडे नाल मौजूद ने, उन्हां दा एक्सपीरियंस तां थोड़े तक शेयर करांगे, बट फिर भी मन दे विच कोई सवाल न्यूजीलैंड बारे रह जांदा है, कोई ऐसा सवाल जिहड़ा असीं नहीं साझा कर पा रहे तो तुसीं डायरैक्ट भी इन्हां दी कंपनी तक इन्हां दे ऑफिसिस तक नंबरों के कॉल जरिए या इन्हां दे ऑफिस विजिट करके जिहड़ा राबता कायम कीता जिहड़ा कर सकते हो तुसीं। सुखपाल जी थोड़े वालों चाहुंदा, जदों न्यूजीलैंड जाण वाले बच्चे की गल हुंदी है अज काफ़ी कन्फ्यूज है न्यूजीलैंड जाने वाला बच्चा, ज़्यादा विदाउट आइल्स आया फिर रिजैक्शन आई हैं, की कारण की देखते हो पिछे? विदाउट आइल्स का कुछ लाइक जिमें कुछ कंसल्टेंट्स ने मिसयूज किया, विदाउट आइल्स सी बट विदाउट इंग्लिश नहीं सी, स्टूडेंट जिहड़ा मतलब लाइक जिहदी प्रोफाइल वीक हैगी है प्लस आइल्स नहीं किया स्टूडेंट ने, या तीन बैंड आ गए चार बैंड आ गए तो वह स्टूडेंट नू मूव कर देंदे सी न्यूजीलैंड। सो उस चीज़ करके काफ़ी प्रॉब्लम्स आई एम्बेसी नू भी, या उत्थे स्टूडेंट पहुँच के जो स्टूडेंट पहुँचते हैं उत्थे तां कोर्स कंप्लीट नहीं कर पाते क्योंकि वो इंग्लिश तो कम्युनिकेशन लेवल नहीं होता, सो उहदे करके काफ़ी प्रॉब्लम्स आई। सो हुण न्यूजीलैंड जिदा कि पता ही होएगा मोस्टली लोगों को कि हुण बंद हो रहा है विदाउट अक्टूबर तो, हाँ जी 1 अक्टूबर तो, बट सितंबर तक एप्लीकेशंस ने जिहड़ियां लग रही ने विदाउट आइल्स। बस कुछ जे गल करिए आपां, काफ़ी न्यूजीलैंड दे बच्चे ऐसे भी गए जिहड़े इंग्लिश दे विच बहुत वधिया सीगे, इंग्लिश कम्युनिकेशन स्किल्स अच्छे सी, उन्हां नूं वीज़ा विदाउट आइल्स मिलिया, बट वो गल ठीक है थोड़ी अब्यूज भी होया सिस्टम, बट जिहड़े हुण जाना चाहुंदे ने किस तरह दी प्रोफाइल होएगी ते कदों तक जा सकदे ने जिहड़े विदाउट आइल्स आ रहे? विदाउट आइल्स वाले स्टूडेंट सितंबर तक अप्लाई कर सकदे ने, 1 अक्टूबर तो ये एप्लीकेशंस बंद हो जाणगे। की प्रोफाइल की चाहिए उन्हां दी? प्रोफाइल देखो जो भी प्लस टू कीती हैगी है स्टूडेंट ने बट वो इंग्लिश मीडियम दे विच पास आउट हैगा अगर स्टूडेंट ते फिर वो अप्लाई कर सकदा है स्टूडेंट वीजा दे लई। कुछ मिनिमम मार्क्स भी ने जिहड़े ग्रेड्स देखे जांदे वी इन्ने कोने चाहिए? विदाउट आइल्स दे लई स्टूडेंट दे जो इंग्लिश दे विच हैगे ने मार्क्स वो 60% तो अबव होने चाहिए ने। डॉक्टर साहब थोड़े वल आना चाहुंदा, जिहड़ी इक धारणा साडे कुछ एजेंट्स वीरां ने बना दित्ती भी विदाउट आइल्स मतलब विदाउट इंग्लिश,
ਕਿੰਨੇ ਕੁ ਸਹੀ ਦੇਖਦੇ ਹੋ ਇਸ ਚੀਜ਼ ਨੂੰ? ਸਾਰੀ ਗੱਲ ਉੱਥੇ ਆ ਜਾਂਦੀ ਜਿਹੜਾ ਕਿ ਅਸੀਂ ਅਕਸਰ ਗੱਲ ਕਰਦੇ ਹਾਂ, ਮੈਲ ਇੰਟੈਂਸ਼ਨਸ ਜਿਹੜੀਆਂ ਨੇ ਉਹ ਜ਼ਰੂਰੀ ਹੈਗੀ ਇਹਨੂੰ ਹਟਾਉਣਾ ਜਿਹੜਾ ਹੈ। ਮੈਲ ਇੰਟੈਂਸ਼ਨ ਜਦੋਂ ਹਟੇਗੀ ਔਰ ਨੀਅਤ ਸਾਫ਼ ਹੋਏਗੀ ਔਰ ਆਪਣਾ ਸੱਚੇ ਦਿਲੋਂ ਅਸੀਂ ਜਦੋਂ ਕੰਮ ਫੜਾਂਗੇ ਫਿਰ ਇਹ ਜਿਹੜੀ ਮਿਸਗਾਈਡੈਂਸ ਖਤਮ ਹੋਏਗੀ। ਸੋ ਜਦੋਂ ICCRC ਮੈਂਬਰ ਵੀ ਹੋ ਤੁਸੀਂ, ਕੈਨੇਡਾ ਬਹੁਤ ਵਧੀਆ ਡੀਲ ਕਰਦੇ ਹੋ, ਕਾਫੀ ਵਾਰੀ ਅਸੀਂ ਸ਼ੋਜ਼ ਦੇ ਵਿੱਚ ਇੰਟਰੋਡਿਊਸ ਕੀਤਾ, ਨਿਊਜ਼ੀਲੈਂਡ ਦੇ ਵੀ ਅਸੀਂ, ਨਿਊਜ਼ੀਲੈਂਡ ਮੈਂ ਬਿਲਕੁਲ ਉਹੀ ਗੱਲ 'ਤੇ ਆਉਣਾ ਚਾਹੁੰਦਾ, ਨਿਊਜ਼ੀਲੈਂਡ ਦੇ ਵਿੱਚ ਵੀ ਇੱਕ ਫੋਰਨ ਕੰਟਰੀ ਬੱਚਾ ਜਾਣਾ ਚਾਹੁੰਦਾ ਬਟ ਉਹਨਾਂ ਦੀ ਲੈਂਗੁਏਜ ਤੋਂ ਡਰਦਾ, ਆਇਲਸ ਕਰਨ ਤੋਂ ਡਰਦਾ, ਟੈਸਟ ਦੇਣ ਤੋਂ ਡਰਦਾ, ਕਿ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਅਨਫੋਰਚੁਨੇਟਲੀ ਇਹ ਹੈ ਕਿ ਜਿਹੜਾ ਅਸੀਂ ਮਿਲਦੇ ਹਾਂ ਇੰਨੇ ਸੈਮੀਨਾਰਸ ਦੇ ਵਿੱਚ, ਬੱਚੇ ਆਉਂਦੇ ਸਾਡੇ ਆਫਿਸ ਦੇ ਵਿੱਚ ਮਿਲਦੇ ਨੇ, ਇਟ ਇਜ਼ ਅਨਫੋਰਚੁਨੇਟ ਕਿ ਥੋੜ੍ਹਾ ਜਿਹਾ ਜਿਹੜਾ ਮੈਂ ਨਾ ਚਾਹੁੰਦੇ ਹੋਏ ਮੈਨੂੰ ਕਹਿਣਾ ਪਏਗਾ, ਥੋੜ੍ਹਾ ਜਿਹਾ ਮੈਨੇਜਮੈਂਟ ਦੀ ਜਿਹੜੀ ਹੈ ਇੱਥੇ ਪੋਲੀਟਿਕਸ ਦੀ ਜਿਹੜੀ ਮੈਨੇਜਮੈਂਟ ਦੀ ਘਾਟ ਹੋਣ ਕਰਕੇ ਮੈਂ ਸਮਝਦਾ ਮੇਨਲੀ ਬੱਚਿਆਂ ਨੂੰ ਜਿਹੜੀ ਇੰਪਲਾਇਮੈਂਟ ਓਪਰਚੁਨਿਟੀਜ਼ ਹੈ ਉਹ ਨਹੀਂ ਪ੍ਰੋਪਰ ਮਿਲਦੀਆਂ। ਸੋ ਉਸ ਕਰਕੇ ਜਦੋਂ ਬੱਚੇ ਜਿੱਦਾਂ ਹੀ ਗਰੋ ਹੁੰਦੇ ਨੇ, ਬਾਰ੍ਹਵੀਂ ਕਲਾਸ ਕੀਤੀ, ਪਤਾ ਹੈ ਕਿ ਦੁਨੀਆਦਾਰੀ ਦੇ ਜਿਹੜੇ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਪਏਗਾ ਆਉਣ ਵਾਲੇ ਟਾਈਮ ਦੇ ਵਿੱਚ, ਸੋ ਉਸ ਦੇ ਵਿੱਚ ਫਿਰ ਉਹ ਦੇਖਦੇ ਨੇ ਕਿ ਕੀ ਕੀਤਾ ਜਾਵੇ। ਅਤੇ ਇਹ ਜਿਹੜੀ ਪਿਛਲੀ ਹਿਸਟਰੀ ਤੋਂ ਦੇਖਦੇ ਨੇ ਕਿ ਜ਼ਿਆਦਾਤਰ ਬਾਹਰ ਗਏ ਹੋਏ ਜਿਹੜੇ ਫੋਰਨ ਦੇ ਵਿੱਚ ਸੈਟਲਡ ਜਿਹੜੇ ਸਾਡੇ ਪੰਜਾਬੀ ਨੇ, ਇੰਡੀਅਨਸ ਨੇ, ਬੜੇ ਵਧੀਆ ਸੈਟਲਡ ਔਰ ਦੁਨੀਆਦਾਰੀ ਨੂੰ ਨਿਭਾ ਰਹੇ ਨੇ, ਸੋ ਉਸ ਦੇ ਕਰਕੇ ਉਹ ਫੋਰਨ ਜਾਣਾ ਚਾਹੁੰਦੇ ਨੇ, ਅਟਰੈਕਟਿਡ ਹੁੰਦੇ ਨੇ, ਲੇਕਿਨ ਕਿਸੇ ਨਾ ਕਿਸੇ ਕਰਕੇ ਥੋੜ੍ਹਾ ਜਿਹਾ ਮਿਹਨਤ ਘੱਟ ਕਰਕੇ, ਜਾਂ ਜਿਹੜੇ ਬੱਚੇ ਅੱਛੇ ਆ ਡੈਫੀਨੇਟਲੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਅੱਛੇ ਮਾਰਕਸ ਵਾਲੇ ਕਿਸੇ ਵੀ ਕੰਟਰੀ ਜਾ ਸਕਦੇ ਔਰ ਵੀਜ਼ਾ ਦੀ ਵੀ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਮਿਹਨਤ ਘੱਟ ਕੀਤੀ, ਖਿਆਲ ਨਹੀਂ ਕੀਤਾ। ਇਸ ਤਰ੍ਹਾਂ ਕਿ ਜਦੋਂ ਕੋਈ ਰਿਫਿਊਜ਼ਲ ਲਾਉਂਦੇ ਨੇ ਇਹ ਫੋਰਨ ਦੇ ਜਿਹੜੇ ਕੈਨੇਡਾ ਦੇ ਨਿਊਜ਼ੀਲੈਂਡ ਦੇ, ਲੈਕ ਆਫ ਇੰਟੈਂਸ਼ਨ ਜਾਂ ਲੈਕ ਆਫ ਐਬਿਲਿਟੀ, ਸੋ ਇਹ ਨੋਨ ਸੀਰੀਅਸ ਸਟੂਡੈਂਟ ਦੇ ਨੋਟਸ, ਬਿਲਕੁਲ ਬੱਚੇ ਅਕਸਰ ਮਿਲਦੇ ਨੇ ਜੇ ਸੈਮੀਨਾਰਸ ਦੇ ਵਿੱਚ ਸਾਨੂੰ ਮਿਲਦੇ ਨੇ ਕਿ ਇਹ ਮਾਰਕਸ ਤਾਂ ਘੱਟ ਆਏ ਨੇ ਜੀ ਕਿਉਂਕਿ ਮੈਂ ਬਿਮਾਰ ਹੋ ਗਿਆ ਸੀ, ਕੋਈ ਕੰਮ ਪੈ ਗਿਆ ਸੀ, ਫੈਮਿਲੀ ਮੈਟਰ ਹੋ ਗਿਆ ਸੀ, ਕੋਈ ਫੈਮਿਲੀ ਦੇ ਵਿੱਚ ਕੋਈ ਮੈਂਬਰ ਬਿਮਾਰ ਹੋ ਗਿਆ ਸੀਗਾ। ਸੋ ਉਹ ਠੀਕ ਹੈ, ਲੇਕਿਨ ਉਹ ਸਾਡਾ ਇੱਕ ਰੀਜ਼ਨ ਅਸੀਂ ਆਪਸ ਦੇ ਵਿੱਚ ਸਮਝ ਸਕਦੇ ਹਾਂ ਕਿ ਨੰਬਰ ਘੱਟ ਆਏ ਸੀਗੇ, ਲੇਕਿਨ ਜਦੋਂ ਗੱਲ ਆਉਂਦੀ ਹੈ ਅੰਬੈਸੀ ਨੇ ਜਦੋਂ ਸਟੂਡੈਂਟਸ ਨੂੰ ਵੀਜ਼ਾ ਦੇਣਾ ਹੈ ਤਾਂ ਉਹਨਾਂ ਨੇ ਕੁਛ ਨਾ ਕੁਛ ਦੇਖ ਕੇ ਹੀ ਉਹਦੇ ਦੇਖਣਾ ਹੈ ਕਿ ਪ੍ਰੋਪਰ ਸੀਰੀਅਸ ਹੋਏ, ਬੱਚਾ ਪੜ੍ਹਨ ਦੇ ਕਾਬਲ ਹੋਏ। ਸੋ ਅਗਰ ਅਸੀਂ ਇਹ ਗੱਲ ਕਰਦੇ ਹਾਂ ਕਿ ਕਿਸੇ ਕਾਰਨ ਕਰਕੇ ਨਹੀਂ ਨੰਬਰ ਠੀਕ ਆਏ, ਤਾਂ ਉਹ ਉਸ ਨੂੰ ਉਹ ਪੁਆਇੰਟ ਦਿੰਦੇ ਨੇ ਕਿ ਲੈਕ ਆਫ ਇੰਟੈਂਸ਼ਨ ਜਿਹੜੀ ਹੈਗੀ ਹੈ, ਲੈਕ ਆਫ ਐਬਿਲਿਟੀ ਹੈ ਜਾਂ ਲੈਕ ਆਫ ਇੰਟੈਂਸ਼ਨ ਹੈਗੀ ਹੈ, ਜਾਂ ਤਾਂ ਕਾਬਲੀਅਤ ਨਹੀਂ ਬੱਚੇ ਦੀ, ਜਾਂ ਬੱਚੇ ਇੰਟਰਸਟ ਨਹੀਂ ਧਿਆਨ ਨਾਲ ਔਰ ਸੀਰੀਅਸਲੀ ਨਹੀਂ ਪੜਿਆ। ਡਾਕਟਰ ਸਾਹਿਬ ਇਹ ਤਾਂ ਗੱਲ ਹੋਈ ਜਿਹੜੇ ਬੱਚੇ ਇੰਟਰਸਟ ਨਹੀਂ ਹੈ, ਬਟ ਕਾਫੀ ਅਸੀਂ ਦੇਖਿਆ ਨਿਊਜ਼ੀਲੈਂਡ ਦੇ ਬੱਚੇ ਜਿਹੜਾ ਆਪਾਂ ਪਿਛੋਕੜ ਵੱਲ ਨਿਗਾਹ ਮਾਰੀਏ, ਚੰਗੇ ਮਾਰਕਸ, ਚੰਗੀ ਪ੍ਰੋਫਾਈਲ, ਜਿਨ੍ਹਾਂ ਦੀ ਰਿਜੈਕਸ਼ਨਸ ਆਈਆਂ ਨੇ। ਬਿਲਕੁਲ, ਉਹਦੇ ਵਿੱਚ ਵੀ ਉਹੀ ਗੱਲ ਕਿ ਮੈਲ ਇੰਟੈਂਸ਼ਨ ਦੇ ਵਿੱਚ ਕਈ ਵਾਰੀ ਜਿਹੜੇ ਗਾਈਡ ਹੈਗੇ ਨੇ ਉਹ ਗੱਲ ਚੂਜ਼ ਕਰ ਰਹੇ ਆ, ਗਾਈਡ ਇਸ ਕਰਕੇ ਵਰਡ ਯੂਜ਼ ਕਰ ਰਹੇ ਆ ਕਿ ਮੇਰਾ ਦਿਲ ਐਕਚੁਅਲੀ ਨਹੀਂ ਮੰਨਦਾ ਕਿ ਮੈਂ ਉਹਨਾਂ ਨੂੰ ਕੰਸਲਟੈਂਟ ਵਰਡ ਯੂਜ਼ ਕਰਾਂ, ਕਿਉਂਕਿ ਜਿਹੜਾ ਗਾਈਡੈਂਸ ਉਹਨਾਂ ਨੂੰ ਦਿੱਤੀ ਜਾਂਦੀ ਆ ਉਹ ਰੋਂਗ ਹੋ ਜਾਂਦੀ ਕਿਤੇ ਨਾ ਕਿਤੇ ਪਰਸਨਲ ਮੋਟਿਵਸ ਕਰਕੇ। ਅਤੇ ਉਹ ਪ੍ਰੋਪਰ ਫੰਡ ਜਦੋਂ ਇਹ ਜਲਦਬਾਜ਼ੀ ਦੇ, ਜਾਂ ਫਿਰ ਇੱਕ ਇਹ ਹੈ ਕਿ ਲੈਕ ਆਫ ਨੌਲੇਜ ਹੈ, ਉਹ ਵੀ ਸਾਨੂੰ ਚਾਹੀਦਾ ਹੈ ਕਿ ਜਿਹੜਾ ਕੰਮ ਕਰੀਏ ਉਹਦੀ ਨੌਲੇਜ ਲੈ ਲਈਏ, ਪ੍ਰੋਪਰਲੀ ਕੰਮ ਕੀਤਾ ਜਾਏ। ਸੋ ਅਗਰ ਓਲਡ ਫੰਡਸ ਜਿਸ ਤਰ੍ਹਾਂ ਕਿ ਰੀਸੈਂਟਲੀ ਨਿਊਜ਼ੀਲੈਂਡ ਅੰਬੈਸੀ ਨੇ ਪਿਛਲੇ ਟਾਈਮ ਦੇ ਵਿੱਚ ਦੇਖਿਆ ਕਿ ਜਿਹੜੇ ਫਾਈਨੈਂਸ਼ੀਅਲ ਨੇ ਜਾਂ ਇੱਧਰ ਉੱਧਰੋਂ ਪੈਸੇ ਲੈ ਕੇ ਫੰਡ ਸ਼ੋਅ ਕਰ ਦਿੱਤੇ ਜਾਂਦੇ ਨੇ, ਸੋ ਉਹ ਜਿਹੜੇ ਐਕਚੁਅਲ ਫੰਡ ਜਿਹੜੇ ਅਵੇਲੇਬਲ ਨਹੀਂ ਹੈਗੇ ਸਟੂਡੈਂਟਸ ਕੋਲ, ਜਾਂ ਫੇਕ ਡਾਕੂਮੈਂਟਸ ਲਏ ਜਾਂਦੇ ਨੇ, ਸੋ ਉਹ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਕੇਸ ਕੁਛ ਫੜੇ ਗਏ ਤਾਂ ਉਹ ਅੰਬੈਸੀ ਨੇ ਫਿਰ ਡਿਸਾਈਡ ਕੀਤਾ ਕਿ ਪ੍ਰੋਪਰ ਫੰਡਸ ਦੀ ਡਿਟੇਲ ਦੇ ਵਿੱਚ ਜਾਇਆ ਜਾਵੇ, ਓਲਡ ਫੰਡਸ ਦੇਖੇ ਜਾਣ ਕਿ ਕਿੱਥੋਂ, ਬਿਲਕੁਲ ਸੋਰਸ ਆਫ ਫੰਡਸ ਦੇਖੇ ਜਾਣ ਕਿੱਥੋਂ ਸੋਰਸ ਹੈਗਾ, ਉਸ ਕਰਕੇ ਫਿਰ ਜਦੋਂ ਇਹ ਮੈਲ ਇੰਟੈਂਸ਼ਨ ਕਰਕੇ ਗਲਤ ਤਰੀਕੇ ਨਾਲ ਜਿਹੜੇ ਫੰਡਸ ਲਾਏ ਗਏ, ਮਿਸਗਾਈਡੈਂਸ ਕੀਤੀ ਗਈ, ਔਰ ਜਿਸ ਤਰ੍ਹਾਂ ਮਰਜ਼ੀ ਦੇ ਫੰਡ ਸੀਗੇ ਲੈਕ ਆਫ ਨੌਲੇਜ ਕਰਕੇ ਜੇ ਕੇਸ ਲਾ ਦਿੱਤਾ ਗਿਆ, ਔਰ ਅੰਬੈਸੀ ਨੇ ਇਹ ਪੋਲਿਸੀ ਕੀਤੀ ਕਿ ਡਿਟੇਲ ਦੇ ਵਿੱਚ ਦੇਖ ਕੇ ਚੱਜ ਨਾਲ ਪ੍ਰੋਪਰਲੀ ਦੇਖਿਆ ਜਾਵੇ, ਉਹਦੀ ਚੈਕਿੰਗ ਕੀਤੀ ਜਾਵੇ, ਅਤੇ ਉਹ ਜਦੋਂ ਗਲਤ ਪਾਏ ਗਏ ਅਤੇ ਉਹਨਾਂ ਦੇ ਰਿਫਿਊਜ਼ਲਾਂ ਲੱਗੀਆਂ। ਬਿਲਕੁਲ ਸਹੀ ਗੱਲ ਹੈ ਡਾਕਟਰ ਸਾਹਿਬ ਦੀ, ਵੀ ਇੱਥੇ ਬੱਚੇ ਵੀ ਇਹਦੇ ਨਾਲ ਅਗਰੀ ਹੋਣਗੇ ਵੀ ਜਦ ਤੱਕ ਸਹੀ ਨੌਲੇਜ ਇੱਕ ਬੱਚੇ ਨੂੰ ਜਾਂ ਗਾਈਡ ਕਰਨ ਵਾਲੇ ਐਕਸਪਰਟ ਨੂੰ ਜਿਹੜਾ ਕੈਰੀਅਰ ਕਾਉਂਸਲਿੰਗ ਕਰ ਰਿਹਾ ਉਹਨੂੰ ਨਹੀਂ ਹੈ, ਨੁਕਸਾਨ ਬੱਚੇ ਦਾ ਹੀ ਹੋਣਾ, ਚਾਹੇ ਉਹ ਰਿਜੈਕਸ਼ਨ ਦੇ ਰੂਪ ਵਿੱਚ ਹੋਏ, ਫਾਈਨੈਂਸ਼ਲੀ ਹੋਵੇ, ਜਾਂ ਬੈਨ ਤੱਕ ਲੱਗ ਸਕਦਾ।
बट एक्चुअल जिन्हें हुण प्लस टू की या ग्रेजुएशन की है उन्होंने बाहर स्टडी करन जान बारे अब्रॉड स्टडी लैन बारे इन्नी नॉलेज नहीं है या उन्होंने इस लाइन बारे पता नहीं स्कॉलम जो एक बच्चा विजिट करता है की सोच लैके विजिट करे ताकि एक्सपर्ट जिहड़ा वो सही चूज किया जा सके भी वाकई जिहदे कोलों मैं काउंसलिंग लै रहा उन्होंने खुद भी नॉलेज है कि नहीं की चीज़ा देखनी चाहिए दी? देखो स्टूडेंट नू सब तो पहला खुद सर्वे करना चाहिए उन्होंने खुद देखना चाहिए कि लाइक ओदी नैक्सट उन्हें फरदर अगे स्टडी करन जाना न्यूजीलैंड तो किहड़े कोर्स विच जाना चाहता है कि ओदा इंटरस्ट हैगा जी किस फील्ड दे विचों अगे स्टडी करना चाहता है उन्होंने खुद देखना चाहिए खुद कॉलेज सर्च करे खुद अपना सर्च करके आएगा तो उन्होंने खुद नू पता होएगा कि जिन्नी नॉलेज उन्होंने हैगी है कि सामने वाले जो बैठा बंदा उन्होंने गाइड कर रहा है कि उन्होंने नॉलेज है या नहीं। नहीं बिल्कुल ठीक गल है थोड़ी भी तुम कहने भी स्टूडेंट खुद अवेयर होना चाहिए स्टूडेंट नू अपनी प्रोफाइल बारे पता होना चाहिए बट एक जो असं न्यूजीलैंड वाल झात मारी ना दो कोर्सेज बड़े ज्यादा हाईलाइट हो जाते हैं या दसे जाते हैं एक एक्सपर्ट वालों बिजनेस ते आईटी काफी बच्चे पूछते हैं कि यही दो ऑप्शंस ने होर ऑप्शंस नहीं ने न्यूजीलैंड ਦੇ ਵਿੱਚ नहीं देखो बहुत सारी ऑप्शंस ने हर फील्ड ਦੇ ਰਿਲੇਟਡ ਕੋਰਸਸ ਹੈਗੇ ਨੇ ਉੱਥੇ ਅਵੇਲੇਬਲ ਬਟ ਮੋਸਟਲੀ ਸਟੂਡੈਂਟਸ ਦਾ ਜਾਂ ਹਰ ਇੱਕ ਸਟੂਡੈਂਟ ਨੂੰ ਇਹ ਚੀਜ਼ ਦਾ ਅਵੇਅਰ ਹੋਣਾ ਚਾਹੀਦਾ ਉਹਨੂੰ ਕਿ ਜੋ ਉਹਦੀ ਪ੍ਰੀਵੀਅਸ ਕੁਆਲੀਫਿਕੇਸ਼ਨ ਹੈਗੀ ਆ ਉਹ ਉਸੇ ਰੈਲੇਵੈਂਟ ਹੀ ਕੋਰਸ ਚੂਜ਼ ਕਰੇ ਜੀ ਔਰ ਕੁਝ ਆਪਣੇ ਫੀਲਡ ਨੂੰ ਗਲਤ ਨਾ ਚੂਜ਼ ਕਰੇ ਗਲਤ ਲਾਈਨ ਦੇ ਵਿੱਚ ਨਾ ਜਾਵੇ ਕਿਉਂਕਿ ਉਹਦੇ ਫਿਰ ਰਿਜੈਕਸ਼ਨ ਦੇ ਚਾਂਸਸ ਵੱਧ ਜਾਂਦੇ ਨਾਨ ਰੈਲੀਵੈਂਟ ਕੋਰਸ ਹੋਣ ਕਰਕੇ ਮੈਂ ਇੱਕ ਹੋਰ ਚੀਜ਼ ਹੈ ਜਦੋਂ ਆਪਾਂ ਨਿਊਜ਼ੀਲੈਂਡ ਦੀ ਗੱਲ ਕਰਦੇ ਹਾਂ ਉਹਦੇ ਜਿਵੇਂ ਹੁਣ ਲਿਸਟ ਹੈਗੀਆਂ ਜਿਹੜੀ ਡਿਮਾਂਡ ਲਿਸਟ ਦੇ ਅੰਦਰ ਕੋਰਸਿਸ ਨੇ ਜਿਵੇਂ LTSSL ਨੇ ISSL ਨੇ ਉਹ ਸਕਿੱਲਡ ਕੋਰਸਿਸ ਨੇ ਬਾਕੀ ਸਕਿੱਲਡ ਕੋਰਸਿਸ ਦਾ ਬੱਚਿਆਂ ਨੂੰ ਫਾਇਦਾ ਮਿਲਦਾ ਜੇ ਕੋਈ ਸਕਿੱਲਡ ਕੋਰਸਿਸ ਦੇ ਵਿੱਚ ਜਾਂਦਾ ਦੇਖੋ ਇਹ ਲਿਸਟ ਨੇ ਜਿਹੜੀਆਂ ਇਹ ਟਾਈਮ ਟੂ ਟਾਈਮ ਚੇਂਜ ਹੁੰਦੀਆਂ ਰਹਿੰਦੀਆਂ ਨੇ ਜੀ ਸੋ ਸਟੂਡੈਂਟ ਅੱਜ ਮੈਂ ਜਿੱਦਾਂ ਪਹਿਲਾਂ ਗੱਲ ਕੀਤੀ ਹੈ ਕਿ ਸਟੂਡੈਂਟ ਨੇ ਅੱਜ ਸਟੱਡੀ ਕਰਨ ਜਾਣਾ ਤੇ ਉਹ ਜ਼ਰੂਰੀ ਨਹੀਂ ਕਿ ਜੇ ਉਹ ਮਤਲਬ ਉਹ ਉਹੀ ਕੋਰਸ ਚੂਜ਼ ਕਰੇ ਜਿਹੜਾ ਉਸ ਲਿਸਟ ਦੇ ਵਿੱਚ ਆਉਂਦਾ ਮੇ ਬੀ ਕਿ ਜਦ ਨੂੰ ਸਟੂਡੈਂਟ ਦਾ ਅਪਲਾਈ ਕਰਨ ਤੋਂ ਬਾਅਦ ਵੀਜ਼ਾ ਆਣਾ ਤਦ ਤੱਕ ਉਹ ਲਿਸਟ ਚੇਂਜ ਹੋ ਜਾਣੀ ਹੈ ਸੋ ਬੈਟਰ ਹੈ ਕਿ ਸਟੂਡੈਂਟ ਆਪਣੀ ਰੈਲੇਵੈਂਸੀ ਨੂੰ ਪਹਿਲਾਂ ਪ੍ਰਾਇਰਟੀ ਜੇ ਬੱਚੇ ਨੇ ਕ੍ਰੋਸ ਚੈੱਕ ਕਰਨਾ ਜਿਹੜੀ ਉਹਦੀ ਇਨਫੋਰਮੇਸ਼ਨ ਉਹਦੇ ਤੱਕ ਪਹੁੰਚ ਰਹੀ ਹੈ ਬਾਕੀ ਸਹੀ ਹੈ ਕਿ ਨਹੀਂ ਜਾਂ ਹੋਰ ਉਹਦੇ ਲਈ ਕਿਹੜੀ ਆਪਸ਼ਨਸ ਨੇ ਕਿਸ ਤਰ੍ਹਾਂ ਦੇਖ ਸਕਦਾ ਕੀ ਉਹਦੇ ਲਈ ਰਸਤੇ ਹੈਗੇ ਨੇ ਚੈੱਕ ਕਰਨ ਦੇ ਸਟੂਡੈਂਟ ਜੋ ਹੈਗਾ ਆਪਣੀ ਪ੍ਰੋਫਾਈਲ ਦੇ ਅਕੋਰਡਿੰਗ ਕੋਰਸਿਸ ਸਰਚ ਕਰਨੇ ਨੇ ਜਾਂ ਕੁਝ ਵੀ ਸਰਚ ਕਰਨਾ ਤਾਂ ਨਿਊਜ਼ੀਲੈਂਡ ਦੀ ਵੈਬਸਾਈਟ ਤੇ ਜਾ ਸਕਦਾ ਹੈ ਉਹਨਾਂ ਦੀ ਇਮੀਗ੍ਰੇਸ਼ਨ ਦੀ ਵੈਬਸਾਈਟ ਹੈਗੀ ਹੈ ਬਾਕੀ ਕਾਲਜ ਅਗਰ ਉਹਨੇ ਚੂਜ਼ ਕੀਤਾ ਹੋਇਆ ਕਾਲਜ ਦੀ ਵੈਬਸਾਈਟ ਤੇ ਜਾਏ ਉੱਥੇ ਕੋਰਸਿਸ ਲਿਸਟ ਜੋ ਹੈਗੀ ਹੈ ਫੀਲਡ ਆਫ ਸਟੱਡੀ ਦੇ ਅਕੋਰਡਿੰਗ ਲਿਸਟ ਪਈ ਹੁੰਦੀ ਹੈ ਤਾਂ ਉੱਥੋਂ ਆਪਣਾ ਕੋਰਸ ਸਿਲੈਕਟ ਕਰ ਸਕਦਾ ਹੈ ਡਾਕਟਰ ਤੁਹਾਡੇ ਵੱਲ ਆਉਣਾ ਚਾਹੁੰਦਾ ਜਦੋਂ ਅੱਜ ਅਸੀਂ ਅਬਰੋਡ ਜਾਣ ਬਾਰੇ ਗੱਲ ਕਰਦੇ ਹਾਂ ਬੱਚਿਆਂ ਦੀ ਹਰ ਇੱਕ ਦਾ ਸੁਪਨਾ ਜ਼ਰੂਰ ਹੈ ਮੈਕਸੀਮਮ ਬੱਚਿਆਂ ਦੀ ਗੱਲ ਕਰੀਏ ਵੀ ਬਾਹਰ ਜਾ ਕੇ ਸੈੱਟ ਹੋਣਾ ਬਿਲਕੁਲ ਬਟ ਪੜ੍ਹਾਈ ਵਜੋਂ ਕਿਤੇ ਨਾ ਕਿਤੇ ਬੱਚੇ ਪਿੱਛੇ ਹਟਦੇ ਨਜ਼ਰ ਆਉਂਦੇ ਨੇ ਜਦੋਂ ਕੁਐਰੀਜ਼ ਆਉਂਦੀਆਂ ਨੇ ਸਸਤਾ ਕਾਲਜ ਘੱਟ ਫੀਸ ਵਾਲਾ ਕਾਲਜ ਜਾਂ ਘੱਟ ਜਾਣਾ ਪਏ ਉਹ ਵਾਲਾ ਕਾਲਜ ਦਵਾ ਦਿਓ ਇਸ ਤਰ੍ਹਾਂ ਦੇ ਬੱਚਿਆਂ ਨੂੰ ਕੀ ਨੁਕਸਾਨ ਹੋ ਸਕਦਾ ਜੇ ਵੀਜ਼ਾ ਵੀ ਲੱਗ ਜਾਂਦਾ ਬੱਚਾ ਪਹੁੰਚ ਜਾਂਦਾ ਨੁਕਸਾਨ ਕੀ ਹੋ ਸਕਦਾ ਦੇਖੋ ਜਿਹੜੀ ਫੋਰਨ ਅੰਬੈਸੀਜ਼ ਨੇ ਫੋਰਨ ਗੌਰਮੈਂਟਸ ਨੇ ਕਿ ਕੈਨੇਡਾ ਕਿ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਜਾਂ ਹੋਰ ਕੋਈ ਕੰਟਰੀ ਹੈ ਉਹ ਉਹਨਾਂ ਦੀ ਜਿਹੜੀ ਹੈ ਉਹ ਉਹ ਫਾਈਨਲੀ ਤਾਂ ਉਹ ਚਾਹੁੰਦੇ ਨੇ ਕਿ ਸਾਡੇ ਕੰਟਰੀ ਦੇ ਵਿੱਚ ਅਸੀਂ ਇਮੀਗ੍ਰੈਂਟਸ ਲਈਏ ਜਾਂ PR ਕਰਕੇ ਲਈਏ ਜਾਂ ਫਿਰ ਸਟੱਡੀ ਵੀਜ਼ਾ 'ਤੇ ਬੱਚੇ ਆ ਕੇ ਇੱਥੇ ਸਟੱਡੀ ਕਰਕੇ ਇੱਥੇ ਸਾਡੇ ਕੰਟਰੀ ਦੀ ਨਿਊਜ਼ੀਲੈਂਡ ਦੀ ਗੱਲ ਕਰੀਏ ਤਾਂ ਨਿਊਜ਼ੀਲੈਂਡ ਦੀ ਐਜੂਕੇਸ਼ਨ ਲੈਣ ਇੱਥੇ ਦੇ ਸਿਸਟਮ ਦੇ ਬਾਰੇ ਜਾਣਕਾਰੀ ਲੈਣ ਔਰ ਆਪਣਾ ਇੱਕ ਫੂਲ ਫੀਲਡ ਜੇ ਜਿਸ ਫੀਲਡ ਦੇ ਵਿੱਚ ਉਹ ਐਜੂਕੇਸ਼ਨ ਲੈਣ ਆਏ ਨੇ ਉਸ ਦੀ ਐਕਸਪਰਟੀਜ਼ ਲੈ ਕੇ ਉਸ ਫੀਲਡ ਦੇ ਵਿੱਚ ਐਕਸਪੀਰੀਅੰਸ ਕੰਮ ਕਰਨ ਉਸ ਕੰਟਰੀ ਦੇ ਵਿੱਚ ਐਕਸਪੀਰੀਅੰਸ ਲੈ ਕੇ ਔਰ ਕਿਸੇ ਇੰਪਲਾਇਰ ਤੋਂ ਜੋਬ ਆਫਰ ਅਗਰ ਹੋਏ ਤਾਂ ਉਹਨਾਂ ਨੂੰ PR ਦੀ ਆਪਸ਼ਨ ਵੀ ਹੈਗੀ ਹੈ ਅਤੇ ਪਰਮਾਨੈਂਟਲੀ ਉਸ ਕੰਟਰੀ ਦੇ ਵਿੱਚ ਸਟੇ ਕਰ ਜਾਣ ਸੋ ਸਭ ਤੋਂ ਪਹਿਲਾਂ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਉਹ ਹੈਗੀ ਹੈ ਉੱਥੇ ਸਟੱਡੀ ਕਰਨ ਦੀ ਉੱਥੇ ਦੇ ਸਿਸਟਮ ਨੂੰ ਸਮਝਣ ਦੀ ਔਰ ਉਹ ਆਪਣੇ ਜਿਹੜੇ ਫੀਲਡ ਦੇ ਵਿੱਚ ਚੂਜ਼ ਕਰਕੇ ਆਪਣਾ ਪ੍ਰੋਗਰਾਮ ਆਏ ਨੇ ਕੋਰਸ ਚੂਜ਼ ਕਰਕੇ ਆਏ ਨੇ ਉਸ ਕੋਰਸ ਨੂੰ ਚੰਗੀ ਤਰ੍ਹਾਂ ਸਟੱਡੀ ਕਰਕੇ ਔਰ ਇਹ ਕਾਬਲੀਅਤ ਦਿਖਾਉਣ ਕਿ ਅਸੀਂ ਉਸ ਕੋਰਸ ਨੂੰ ਕਰਨ ਦੀ ਕਾਬਲੀਅਤ ਕਰਦੇ ਹਾਂ ਅਸੀਂ ਉਸ ਪ੍ਰੋਗਰਾਮ ਨੂੰ ਸਟੱਡੀ ਨੂੰ ਪਾਸ ਕਰਨ ਦੀ ਕਾਬਲੀਅਤ ਹੈਗੀ ਹੈ ਔਰ ਸਹੀ ਇੰਟੈਂਸ਼ਨ ਹੈਗੀ ਹੈ ਅਤੇ ਉਸ ਤੋਂ ਬਾਅਦ ਹੀ ਅੱਗੇ ਦੀ ਆਪਸ਼ਨਸ ਖੁੱਲਦੀਆਂ ਨੇ ਸੋ ਸਟੱਡੀ ਕਰਨਾ ਪਹਿਲਾ ਸਟੈਪ ਹੈਗਾ ਸਟੱਡੀ ਤੋਂ ਬਾਅਦ ਜਿੱਦਾਂ ਗੱਲ ਕਰਦੇ ਹਾਂ ਸਟੱਡੀ ਵਰਕ ਐਂਡ ਸੈਟਲ ਸੋ ਪਹਿਲਾ ਨੰਬਰ 'ਤੇ ਸਟੱਡੀ ਹੈ ਸਟੱਡੀ ਪ੍ਰੋਪਰਲੀ ਹੋਏਗੀ ਔਰ ਉਸ ਦੀ ਜਿਹੜੀ ਹੈ ਮਾਰਕਸ ਠੀਕ ਹੋਣਗੇ ਪਾਸ ਹੋਣਗੇ ਪ੍ਰੋਗਰਾਮ ਉਸ ਤੋਂ ਬਾਅਦ ਫਿਰ ਵਰਕ ਹੋਏਗਾ ਵਰਕ ਤੋਂ ਬਾਅਦ ਸੈਟਲ ਦਾ ਮਤਲਬ ਪਰਮਾਨੈਂਟ ਰੈਜੀਡੈਂਸ ਦੀ ਆਪਸ਼ਨ ਆਏਗੀ ਔਫਕੋਰਸ ਜ਼ਿਆਦਾਤਰ ਬੱਚੇ ਜਿਹੜੇ ਨੇ ਉਹ ਸੈਟਲ ਹੋਣਾ ਚਾਹੁੰਦੇ ਨੇ ਬਾਹਰ ਜਾ ਕੇ ਔਰ ਮੀਡੀਅਮ ਹੈ ਨੈਚੁਰਲੀ ਇਹ ਤਰੀਕਾ ਹੈ ਕਿ ਚਲੋ ਸਟੱਡੀ ਦੇ ਥਰੂ ਜਾ ਕੇ ਸਟੱਡੀ ਵੀਜ਼ਾ ਦੇ ਥਰੂ ਜਾ ਕੇ ਸਟੱਡੀ ਕਰਕੇ ਤੇ ਅੱਗੇ ਅਸੀਂ ਪਰਮਾਨੈਂਟ ਉੱਥੇ ਹੋ ਜਾਈਏ ਉਸ ਕੰਟਰੀ ਦੇ ਪਰਮਾਨੈਂਟ ਰੈਜੀਡੈਂਟ ਬਣ ਜਾਈਏ ਇਹਦੇ ਲਈ ਵੀ ਕੁਛ ਚੀਜ਼ਾਂ ਨੇ ਜਿਹੜੇ ਬੱਚੇ ਨੂੰ ਸਮਝਣੀਆਂ ਪੈਣਗੀਆਂ ਇੱਕ ਚੰਗੇ ਐਕਸਪਰਟ ਨੂੰ ਚੂਜ਼ ਕਰਨਾ ਪਏਗਾ ਪਹਿਲੇ ਤਾਂ ਸਹੀ ਕਾਉਂਸਲਿੰਗ ਲਈ ਜਿਹੜਾ ਵਰਡ ਡਾਕਟਰ ਸਾਹਿਬ ਨੇ ਵਰਤਿਆ ਸੀ ਸਹੀ ਗਾਈਡ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਸਹੀ ਰਸਤਾ ਦਿਖਾ ਸਕੇ
ਬਿਲਕੁਲ ਪਾਇਨੀਅਰ ਤੋਂ ਸਾਡੇ ਨਾਲ ਡਾਕਟਰ ਸਾਹਿਬ ਉਹਨਾਂ ਦੀ ਟੀਮ ਦੇ ਐਕਸਪਰਟ ਨਿਊਜ਼ੀਲੈਂਡ ਦੇ ਸੁਖਪਾਲ ਮੈਂ ਮੌਜੂਦ ਨੇ ਇਹਨਾਂ ਦੀ ਟੀਮ ਦੇ ਨਾਲ ਮਿਲ ਕੇ ਕੋਈ ਡਿਸਕਸ਼ਨ ਕਰਨੀ ਹੈ ਚਾਹੇ ਨਿਊਜ਼ੀਲੈਂਡ ਬਾਰੇ ਕੈਨੇਡਾ ਬਾਰੇ ਤਾਂ ਵੀ ਤੁਸੀਂ ਇਹਨਾਂ ਦੇ ਨੰਬਰਾਂ 'ਤੇ ਕਾਲ ਕਰ ਸਕਦੇ ਹੋ ਇਹਨਾਂ ਦੇ ਆਫਿਸਿਸ ਦੇ ਵਿੱਚ ਵਿਜ਼ਿਟ ਕੀਤਾ ਜਾ ਸਕਦਾ ਜਾਂ ਇਹਨਾਂ ਦੇ ਜੇ ਨੰਬਰ ਬਿਜ਼ੀ ਨੇ ਮੈਸੇਜ ਵੀ ਛੱਡਿਆ ਜਾ ਸਕਦਾ ਤੁਹਾਨੂੰ ਦੁਆਰਾ ਰਿਪਲਾਈ ਕਰਕੇ ਤੁਹਾਡੇ ਸਵਾਲਾਂ ਦਾ ਜਵਾਬ ਦੇਣ ਦਾ ਜਿਹੜਾ ਹਮੇਸ਼ਾ ਇੱਕ ਟਰਾਈ ਕੀਤਾ ਜਾਂਦਾ ਇੱਕ ਜਿਹੜੀ ਕੋਸ਼ਿਸ਼ ਹੈ ਉਹ ਜਾਰੀ ਰਹਿੰਦੀ ਹੈ ਸੁਖਪਾਲ ਜੀ ਅੱਜ ਜਦੋਂ ਇੱਕ ਬੱਚਾ ਵਿਜ਼ਿਟ ਕਰਦਾ ਕਿਸ ਤਰ੍ਹਾਂ ਦੇ ਡਾਊਟਸ ਕਿਸ ਤਰ੍ਹਾਂ ਦੇ ਇਨਫਿਊਜ਼ਨਸ ਲੈ ਕੇ ਕਿਸ ਤਰ੍ਹਾਂ ਦੇ ਸਵਾਲ ਲੈਂਦਾ ਜਿਹੜੇ ਨਿਊਜ਼ੀਲੈਂਡ ਬਾਰੇ ਦੇਖੋ ਸਭ ਤੋਂ ਪਹਿਲਾਂ ਜੋ ਹੁਣ ਇਸ ਟਾਈਮ ਹੈਗਾ ਕਿ ਸਟੂਡੈਂਟ ਦੇ ਮਾਈਂਡ ਦੇ ਵਿੱਚ ਕਿ ਸ਼ਾਇਦ ਮੈਂ ਵਿਦਆਊਟ ਆਈਲਟਸ ਅਪਲਾਈ ਨਹੀਂ ਕਰ ਸਕਦਾ ਸਭ ਤੋਂ ਪਹਿਲਾਂ ਡਾਊਟ ਸਟੂਡੈਂਟ ਦਾ ਇਹ ਹੁੰਦਾ ਬਟ ਫਿਰ ਉਹਨਾਂ ਨੂੰ ਐਡਵਾਈਸ ਕਰ ਦਈਦਾ ਕਿ ਅਗਰ ਤੁਹਾਡਾ ਇਨਟੇਕ ਅਵੇਲੇਬਲ ਹੈਗਾ ਤਾਂ ਫਿਰ ਤੁਸੀਂ ਸਪਟੰਬਰ ਤੱਕ ਕਰ ਸਕਦੇ ਹੋ ਅਪਲਾਈ ਸੈਕਿੰਡ ਡਾਊਟ ਪਰੂਫ ਆਫ ਫੰਡਸ ਕਿ ਤੁਹਾਡੇ ਜਿਹੜੇ ਕਿੱਥੋਂ ਆਏ ਹੈਗੇ ਆ ਸੋਰਸ ਕੀ ਸੀਗਾ ਫੰਡਸ ਦਾ ਉਹ ਵਾਲਾ ਡਾਊਟ ਹੈਗਾ ਬਾਕੀ ਪ੍ਰੋਫਾਈਲ ਨੂੰ ਲੈ ਕੇ ਵੀ ਸਟੂਡੈਂਟ ਕਈ ਕਨਫਿਊਜ਼ ਹੁੰਦੇ ਨੇ ਕਿ ਮੈਂ ਅੱਗੇ ਕਿਹੜੇ ਕੋਰਸ ਦੇ ਵਿੱਚ ਜਾਵਾਂ ਜਾਂ ਕਿਸ ਤਰ੍ਹਾਂ ਤਾਂ ਉਹਦੇ ਲਈ ਪ੍ਰੋਪਰ ਸਟੂਡੈਂਟ ਨੂੰ ਗਾਈਡ ਕਰੀਏ ਬਿਲਕੁਲ ਜਿੱਥੇ ਇਹ ਤੁਸੀਂ ਪੁਆਇੰਟ ਚੱਕਿਆ ਜਿਹੜਾ ਸੋਰਸ ਆਫ ਫੰਡ ਵਾਲਾ ਇਹ ਬਹੁਤ ਵੱਡਾ ਪੁਆਇੰਟ ਹੈ ਅੱਜ ਇੱਕ ਸਟੂਡੈਂਟ ਜਦੋਂ ਨਿਊਜ਼ੀਲੈਂਡ ਜਾਣ ਬਾਰੇ ਸੋਚਦਾ ਉਹਨੂੰ ਫੰਡ ਸਮਝਾਏ ਨਹੀਂ ਜਾ ਰਹੇ ਰੀਜ਼ਨ ਕੀ ਹੈ ਜਿਹੜੇ ਏਜੰਟ ਕੋਲ ਜਾ ਰਿਹਾ ਉਹਨੂੰ ਖੁਦ ਪਤਾ ਨਹੀਂ ਹੈ ਉਹ ਸਮਝਾਉਣਾ ਚਾਹੁੰਦਾ ਨਹੀਂ ਸ਼ਾਇਦ ਏਜੰਟਸ ਦੀ ਨੌਲੇਜ ਦੇ ਵਿੱਚ ਹੀ ਇੰਨੀ ਕਮੀ ਹੋਏਗੀ ਕਿ ਸ਼ਾਇਦ ਉਹ ਨਹੀਂ ਦੱਸਣਾ ਚਾਹੁੰਦੇ ਨਹੀਂ ਦੱਸ ਸਕਦੇ ਬਟ ਜੋ ਸਟੂਡੈਂਟ ਹੈ ਅੱਜ ਦੀ ਡੇਟ ਦੇ ਵਿੱਚ ਅੰਬੈਸੀ ਨੇ ਪਹਿਲਾਂ ਅਪਰੂਵ ਕੀਤੀਆਂ ਐਪਲੀਕੇਸ਼ਨਸ ਕਿ ਜਦੋਂ ਸੋਰਸ ਆਫ ਫੰਡਸ ਨਹੀਂ ਸੀ ਚਾਹੀਦੇ ਜੀ ਐਫਟੀਐਸ ਜੈਂਡਰ ਜਿਹੜੀ ਹੈ ਬਟ ਅੱਜ ਅਗਰ ਸਟੂਡੈਂਟ ਐਫਟੀਐਸ ਨਾਨ ਐਫਟੀਐਸ ਜਿੱਦਾਂ ਵੀ ਅਪਲਾਈ ਕਰਦਾ ਬਟ ਉਹਨੂੰ ਸੋਰਸ ਆਫ ਫੰਡਸ ਦੇਣਾ ਬਹੁਤ ਜ਼ਰੂਰੀ ਹੈ ਉਹਦੇ ਡਾਕੂਮੈਂਟਸ ਦੇਣੇ ਬਹੁਤ ਜ਼ਰੂਰੀ ਨੇ ਔਰ ਜਿੰਨੇ ਵੀ ਉਹ ਫੰਡਸ ਆਪਣੀ ਫਾਈਲ ਦੇ ਵਿੱਚ ਸ਼ੋ ਕਰ ਰਿਹਾ ਹਰ ਇੱਕ ਦਾ ਪ੍ਰੋਪਰ ਕਿ ਕਿੰਨੀ ਵੀ ਅਮਾਊਂਟ ਆਈ ਹੈਗੀ ਆ ਉਹਦੇ ਬੈਂਕ ਸਟੇਟਮੈਂਟ ਦੇ ਅਕੋਰਡਿੰਗ ਜੋ ਵੀ ਉਹਦੇ ਬੈਂਕ ਬੈਲੈਂਸ ਹੈਗਾ ਉਹਦੇ ਸਾਰੇ ਦੇ ਐਵੀਡੈਂਸ ਕਿ ਕਿੱਥੋਂ ਕਿੱਥੋਂ ਆਏ ਹੈਗੇ ਆ ਫੰਡ ਪ੍ਰੋਪਰ ਸੋਰਸਸ ਵਗੈਰਾ ਜੋ ਹੁਣ ਆਪਾਂ ਗੱਲ ਕਰਦੇ ਆ ਆਪਣੇ ਜ਼ਿਆਦਾ ਥੋੜੇ ਪਿੰਡਾਂ ਵਾਲਿਆਂ ਦੇ ਕੁਐਰੀਜ਼ ਵੱਧ ਹੁੰਦੀਆਂ ਨੇ ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ ਜ਼ਮੀਨ ਹੈਗੀ ਆ ਐਫਡੀਜ਼ ਹੋਣਗੀਆਂ ਇਹ ਸਾਰੀਆਂ ਚੀਜ਼ਾਂ ਕਿਵੇਂ ਕਿਵੇਂ ਚੱਲ ਸਕਦੇ ਕੀ ਕੁਝ ਚੱਲ ਸਕਦਾ ਦੇਖੋ ਜ਼ਮੀਨ ਵਗੈਰਾ ਪ੍ਰੋਪਰਟੀ ਦਾ ਤਾਂ ਉਹਨਾਂ ਦੀ ਚੈੱਕਲਿਸਟ ਦੇ ਵਿੱਚ ਵੀ ਕਲੀਅਰ ਲਿਖਿਆ ਹੈਗਾ ਕਿ ਉਹਨਾਂ ਨੂੰ ਇਹ ਵਾਲੇ ਡਾਕੂਮੈਂਟਸ ਨਹੀਂ ਚਾਹੀਦੇ ਪ੍ਰੋਪਰਟੀ ਵਾਲੇ ਸੋ ਉਹਨਾਂ ਨੂੰ ਸਿਰਫ ਲਿਕੁਇਡ ਫੰਡਸ ਚਾਹੀਦੇ ਨੇ ਜਿਹਦੇ ਵਿੱਚ ਉਹ ਆਪਣੇ ਐਫਡੀਜ਼ ਸੇਵਿੰਗ ਦੇ ਵਿੱਚ ਜੋ ਹੈਗੇ ਨੇ ਉਹ ਦੇ ਸਕਦੇ ਨੇ ਐਲਆਈਸੀ ਸਰੈਂਡਰ ਵੈਲਿਊਜ਼ ਦੇ ਸਕਦੇ ਨੇ ਕੇਵੀਪੀਜ਼ ਦੇ ਸਕਦੇ ਨੇ ਇਸ ਤਰ੍ਹਾਂ ਦੇ ਫੰਡਸ ਜੋ ਵੀ ਉਹਨਾਂ ਦੇ ਲਿਕੁਇਡ ਹੈਗੇ ਨੇ ਜਿਹੜੇ ਹੁਣ ਪ੍ਰੋਵੀਡੈਂਟ ਫੰਡਸ ਨੇ ਜਾਂ ਲਿਮਿਟਸ ਨੇ ਜ਼ਮੀਨ ਦੀਆਂ ਉਹ ਨਹੀਂ ਚੱਲਣਗੇ ਨਹੀਂ ਜੀ ਲਿਮਿਟ ਹੈ ਜਿਹੜੀ ਉਹ ਸਿਰਫ ਐਗਰੀਕਲਚਰ ਪਰਪਸ ਲਈ ਯੂਜ਼ ਹੁੰਦੀ ਹੈ ਸੋ ਉਹ ਐਕਸੈਪਟੇਬਲ ਨਹੀਂ ਹੈਗੀ ਜੇ ਹੁਣ ਕਈਆਂ ਦੀ ਕਿਸੇ ਮਾਮਾ ਜੀ ਨੇ ਸਪੌਂਸਰ ਕਰਨਾ ਹੈ ਥਰਡ ਪਾਰਟੀ ਸਪੌਂਸਰ ਦੀ ਗੱਲ ਕਰੀਏ ਜਿਹੜੇ ਫਸਟ ਰਿਲੇਸ਼ਨ 'ਚ ਜਾਂ ਸੈਕਿੰਡ ਰਿਲੇਸ਼ਨ 'ਚ ਹੈਗੇ ਆ ਉਹਨੂੰ ਕਿਸ ਤਰ੍ਹਾਂ ਲੈ ਰਹੀ ਹੈ ਵੈਸੀ ਜੇ ਉਹ ਸਪੌਂਸਰ ਕਰਨਾ ਚਾਹੁੰਦੇ ਨੇ ਬੱਚੇ ਨੂੰ ਕੁਛ ਜੋ ਸਪੌਂਸਰ ਕਰਨਾ ਚਾਹੁੰਦੇ ਨੇ ਸੇਮ ਉਹਨਾਂ ਲਈ ਵੀ ਸੇਮ ਹੀ ਹੈਗਾ ਕਿ ਉਹਨਾਂ ਨੂੰ ਸੋਰਸ ਦੇਣਾ ਪਏਗਾ ਕਿ ਉਹਨਾਂ ਦੇ ਕੋਲ ਵੀ ਜਿਹੜੇ ਫੰਡਸ ਹੈਗੇ ਨੇ ਉਹ ਕਿੱਥੋਂ ਆਏ ਹੈਗੇ ਨੇ ਬਾਕੀ ਉਹ ਸਪੌਂਸਰ ਕਰ ਸਕਦੇ ਨੇ ਚਾਹੇ ਮਾਮਾ ਜੀ ਆ ਜਾਂ ਬਲੱਡ ਰਿਲੇਸ਼ਨ ਦੇ ਵਿੱਚ ਆ ਜਾਂ ਥਰਡ ਪਾਰਟੀ ਸਪੌਂਸਰ ਹੈ ਤਾਂ ਐਕਸੈਪਟੇਬਲ ਹੈ ਇੱਕ ਹੋਰ ਚੀਜ਼ ਮੈਮ ਜਦੋਂ ਫੰਡਸ ਨੇ ਨਾਲ ਵੀ ਗੱਲ ਕਰਦੇ ਹਾਂ ਬੱਚੇ ਨੂੰ ਕਾਫੀ ਕਨਫਿਊਜ਼ਨਸ ਇੰਟਰਵਿਊ ਨੂੰ ਲੈ ਕੇ ਵੀ ਆਉਂਦੀਆਂ ਨੇ ਇੰਟਰਵਿਊ ਦੇ ਵਿੱਚ ਕਿਸ ਤਰ੍ਹਾਂ ਦੇ ਸਵਾਲ ਹੁੰਦੇ ਨੇ ਟੈਲੀਫੋਨਿਕ ਹੁੰਦੀ ਹੈ ਪਰਸਨਲੀ ਬੁਲਾਇਆ ਜਾਂਦਾ ਹੈ ਕੀ ਹੁੰਦਾ ਬੇਸਿਕਲੀ ਇਹਦੇ ਵਿੱਚ ਅਤੇ ਐਸ ਓ ਪੀ ਨਾਲ ਰਿਲੇਟਿਡ ਹੀ ਸਾਰਾ ਕੁਛ ਹੁੰਦਾ ਜਾਂ ਬਾਹਰੋਂ ਵੀ ਸਵਾਲ ਕੀਤੇ ਜਾਂਦੇ ਨੇ ਕਾਫੀ ਬੱਚਿਆਂ ਦੀ ਕੁਐਰੀਜ਼ ਰਹੀਆਂ ਕੀ ਕਹਿਣਾ ਇਹਦੇ ਬਾਰੇ ਦੇਖੋ ਸਟੂਡੈਂਟ ਐਸ ਓ ਪੀ ਦੇ ਵਿੱਚ ਨੈਚੁਰਲੀ ਉਹਦੀ ਸਾਰੀ ਪ੍ਰੋਫਾਈਲ ਹੈ ਜਿਹੜੀ ਉਹ ਦੱਸੀ ਹੁੰਦੀ ਹੈ ਕਿ ਕਿਉਂ ਉਹ ਨਿਊਜ਼ੀਲੈਂਡ ਜਾਣਾ ਚਾਹੁੰਦਾ ਕਿ ਉਹਦੀ ਐਜੂਕੇਸ਼ਨ ਬੈਕਗ੍ਰਾਊਂਡ ਹੈਗੀ ਹੈ ਫਾਈਨੈਂਸ਼ੀਅਲੀ ਕੌਣ ਸਪੌਂਸਰ ਕਰ ਰਿਹਾ ਉਹਨੂੰ ਹਰ ਇੱਕ ਚੀਜ਼ ਡਿਟੇਲ ਦੇ ਵਿੱਚ ਦਿੱਤੀ ਹੁੰਦੀ ਹੈ ਆਫਕੋਰਸ ਜਿਹੜੀ ਐਸ ਓ ਪੀ ਹੈਗੀ ਹੈ ਉਹ ਮਸਟ ਹੈ ਕਿ ਸਟੂਡੈਂਟ ਦੀ ਨੌਲੇਜ ਦੇ ਵਿੱਚ ਹੋਣੀ ਚਾਹੀਦੀ ਹੈ ਕਿ ਉਹਨੇ ਕੀ ਐਸ ਓ ਪੀ ਸਬਮਿਟ ਕੀਤੀ ਹੈ ਐਮਬੈਸੀ ਨੂੰ ਵੀਜ਼ਾ ਆਫੀਸਰ ਕੋਲ ਬਟ ਜੋ ਇੰਟਰਵਿਊ ਦੇ ਵਿੱਚ ਕੁਐਸਚਨਸ ਨੇ ਉਹ ਐਸ ਓ ਪੀ ਤੋਂ ਬਾਹਰ ਵੀ ਆਉਂਦੇ ਨੇ ਲਾਈਕ ਹੁਣੇ ਰੀਸੈਂਟਲੀ ਇੱਕ ਸਟੂਡੈਂਟ ਦੀ ਇੰਟਰਵਿਊ ਹੋਈ ਸੀ ਤਾਂ ਉਹਦੇ ਵਿੱਚ ਕੀ ਸੀ ਕਿ ਉਹ ਸਿਵਲ ਇੰਜੀਨੀਅਰ ਕੋਰਸ ਦੇ ਵਿੱਚ ਜਾ ਰਿਹਾ ਸੀ ਅੱਗੇ ਔਰ ਉਹਨੂੰ ਉਹਨੇ ਇੰਟਰਵਿਊ ਦੇ ਵਿੱਚ ਉਹਨੂੰ ਵੀਜ਼ਾ ਆਫੀਸਰ ਨੂੰ ਇਹ ਦੱਸਿਆ ਕਿ ਉਹ ਇੱਥੇ ਆ ਕੇ ਵਾਪਸ ਆ ਕੇ ਇੱਕ ਅੱਛੀ ਕੰਪਨੀ ਦੇ ਵਿੱਚ ਜੌਬ ਕਰਨਾ ਚਾਹੁੰਦਾ ਐਜ਼ ਅ ਸਿਵਲ ਇੰਜੀਨੀਅਰ ਤਾਂ ਉਹਨਾਂ ਨੇ ਇੱਕ ਏ ਬੀ ਸੀ ਕੰਪਨੀ ਦਾ ਨਾਮ ਲਿਆ ਅਤੇ ਉਹਨੂੰ ਇਹ ਪੁੱਛਿਆ ਕਿ ਜਸਟ ਇਹ ਦੱਸਣਾ ਤੁਸੀਂ ਕਿ ਕਿਸ ਚੀਜ਼ ਦੀ ਕੰਪਨੀ ਹੈ ਔਰ ਇਹ ਕੀ ਕਰਦੇ ਹੈ ਤਾਂ ਚਲੋ ਸਟੂਡੈਂਟ ਨੂੰ ਕਾਫੀ ਨੌਲੇਜ ਸੀਗੀ ਆਪਣੇ ਫੀਲਡ ਦੇ ਲਈ ਉਹ ਵਾਕਈ ਇੰਟਰਸਟਡ ਸੀਗਾ ਐਜ਼ ਅ ਸਿਵਲ ਇੰਜੀਨੀਅਰ ਆਪਣਾ ਕਰੀਅਰ ਅੱਗੇ ਪਰਸਿਊ ਕਰਨਾ ਚਾਹੁੰਦਾ ਸੀ ਸੋ ਉਹਨੇ ਜਵਾਬ ਦੇ ਦਿੱਤਾ ਕਿ ਉਹ ਇੱਕ ਕੰਸਟਰਕਸ਼ਨ ਕੰਪਨੀ ਹੈਗੀ ਹੈ ਜਿਹੜੀ ਪੰਜਾਬ ਦੇ ਵਿੱਚ ਜੀ ਟੀ ਰੋਡ ਕੰਸਟਰਕਟ ਕਰਦੀ ਹੈਗੀ ਸੋ ਇਸ ਤਰ੍ਹਾਂ ਦੇ ਕੁਐਸਚਨਸ ਨੇ ਪਰਸਨਲ ਜਿਹੜੇ ਉਹਦੇ ਰੈਲੀਵੈਂਟ ਹੈਗੇ ਨੇ ਕੋਰਸ ਦੇ ਫਿਊਚਰ ਦੇ ਜੋ ਦੱਸ ਰਿਹਾ ਉਹਦੇ ਨਾਲ ਰਿਲੇਟਡ ਵੀ ਸਵਾਲ ਆ ਸਕਦੇ ਬਾਕੀ ਬੱਚਾ ਜੈਨੂਇਨ ਹੈ ਕਿ ਨਹੀਂ ਆਪਣੇ ਫਿਊਚਰ ਬਾਰੇ ਅਵੇਅਰ ਹੈ ਕਿ ਨਹੀਂ ਉਹਦੇ ਡਾਕੂਮੈਂਟਸ ਜੈਨੂਇਨ ਨੇ ਜਾਂ ਨਹੀਂ ਇਹਦੇ ਲਈ ਵੀ ਕਾਫੀ ਕੁਐਸਚਨਿੰਗ ਹੁੰਦੀ ਹੈ ਜਿੱਦਾਂ ਕਿ ਸਟੂਡੈਂਟ ਜਿਸ ਦੀ ਮੈਂ ਗੱਲ ਕੀਤੀ ਸੀ ਉਹਨੇ 10th ਤੋਂ ਬਾਅਦ ਇੱਕ ਡਿਪਲੋਮਾ ਕੀਤਾ ਹੋਇਆ ਸੀ ਤਾਂ ਉਹਨੂੰ ਕੁਐਸਚਨ ਵੀਜ਼ਾ
बट वह ठीक है कि उन्होंने वेरीफाई भी करना सीगा कि वाकई स्टूडेंट की जी प्रोफाइल है वो जेनुइन है कि नहीं, डॉक्यूमेंट सही नहीं या नहीं, जी एस ओ पी तुसी राइट की है लिखी हैगी है, खुद लिखी है, हाँ जी खुद लिखी है, तो वह पेन केड़ा यूज किया सी, कलर केड़ा सी पेन का, इस तरह के क्वेश्चंस भी है। बड़े टेक्निकल सवाल ने जी ये चीज़ा बिल्कुल जो एक्सपर्ट आके दसदा तो मेरे ख्याल स्टूडेंट्स को काफ़ी कुछ पता लग जाता, क्योंकि तुसी भी काफ़ी जगह विजिट किया होना साडे दर्शकों वालों जो स्टूडेंट्स ने, काफ़ी वारी ये देखने का विच आउंदा कहा जाता एस ओ पी असी आप बना लाँगे, स्टूडेंट जी स्टेटमेंट ऑफ परपस असी कहते हैं, वो की नुकसान हो सकता वो सामने आ रहा जो स्टूडेंट की वेद इनवॉल्वमेंट नहीं है, ये चीज़ा सामने आदियां ने मैम भी जो रिजैक्शन देखते हो, रिजैक्शन केसिस भी आते भी एस ओ पी आप नहीं बनाई सी मैम उन्हें बनाई सी पता नहीं की लिखे। नैचुरली स्टूडेंट है जिहड़े एस ओ पी दे विच स्टूडेंट दी इनवॉल्वमेंट काफ़ी हद तक जरूरी हैगी है, असी स्टूडेंट नूं यही एडवाइस करते हुए कि अपनी एस ओ पी खुद लिखे, सानूं खुद लिख के दे, असी जस्ट उन्हें पॉलिश करांगे और सबमिट कर देंगे एम्बेसी दे विच, मतलब एक कंसल्टेंट हेल्प कर सकदा बिल्कुल कि हाँ ठीक है तुसी अगर कुछ गलत लिखा है या फिर तुसी थानू नहीं पता कि तुसी की लिखना है, उन्हें एक फॉर्मेट दिता जाता है कि तुसी की कुछ लिखना है अपनी एस ओ पी दे विच की कवर करना है, नैचुरली उहदी फाइल दे रिलेटेड ही सारा कुछ हुंदा है, तो स्टूडेंट खुद लिखना चाहिए, खुद अवेयर होना चाहिए इस चीज़ तो कि वो की स्टेटमेंट ऑफ परपज है जो वीजा ऑफिसर दे रहा है, क्योंकि जो क्वेश्चनिंग है वो ज़्यादातर अगर असीं कह रही है 70% क्वेश्चन ने जो एस ओ पी दे विचों ही हुंदे जी, इत्थे बहुत जरूरी है जी थोड़े एस ओ पी दे विच थोड़ी अपनी इनवॉल्वमेंट होना, थोड़ा अपना लिखना, क्योंकि जब तक तुम खुद इनवॉल्व नहीं होंगे जो इंटरव्यू आती है तो वह काफ़ी नुकसान रिजैक्शन के रूप में देखने मिले ने, वो थोड़े ना हो, इसलिए जेडे भी एक्सपर्ट को फाइल लाई है या लाना चाहते हो एस ओ पी काइंडली अपने आप जरूर लिखो, पाइनियर वालों कोई सर्विस चाहिए है, फ्री ऑफ कॉस्ट काउंसलिंग चाहिए, असैसमेंट करवाना चाहते हो तो इन्हों तक विजिट कर सकते हो, चाहे कैनेडा संबंधी या न्यूजीलैंड संबंधी कोई भी सवाल है इन्हों तक पहुँचा सकते हो फोन कॉल जरिए या इन्हों ऑफिस विजिट करके। एस ओ पी की इंपोर्टेंस हर चीज़ के जरूरी है, मैं यही सवाल कॉन्टीन्यू डॉक्टर साहब का भी करना चाहना भी जोड़े बच्चे इनवॉल्वमेंट नहीं रखते या कई बार बच्चे का भी होंगे सर आप ही लिख लियो ठीक है, वो भी चीज़ काउंट करती है, यह होंगे कई बार बच्चे के होंगे साढ़े पांच जो काउंसलर ने लिखा होंगे उन्हें सब बैंड के हिसाब से वोकैबुलरी वर्दी होंगी बिल्कुल, वह चीज़ा भी बहुत देखने के आदि एक कहावत हैगी है कहते नकल भी अकल करनी चाहती है, हम एक एग्जाम दे विच एक कुड़ी बैठी सी वह कहती मैं उत्थे जांदी सी उत्थे खांदी सी ते उह एक पिछे मुंडा बैठा सी उहने भी लिखता मैं उत्थे जांदी सी खांदी सी तो नैचुरल लग गया भी वह पंगा तो पैना ही है जी। सो इस तरह कोई गल है जिहड़ा उहनूं तरीकेवारी होना चाहिए है, गाइडेंस लै सकते हैं अपने कंसल्टेंट को लोग किस तरह दी की इनवॉल्व की लिखना है, बच्चे को नहीं पता है सो कि मैं लिखना एक फॉर्मेट दस सकदा कंसल्टेंट उन्हें गाइडेंस भी दे देंगे ये चीज़ा लिखिया जा सकदियां ऐसी हो सकदियां, बाकी न्यूजीलैंड दे विच एम्बेसी दी इंस्ट्रक्शन हैगी है कि हैंड रिटन होनी चाहिए है, बच्चे की आप हैंड राइटिंग भी होनी चाहिए है, वो एक अच्छी चीज़ है, एटलीस्ट ओहदे नाल उन्हें पता लगता है कि बच्चे दे लेवल कोशिश हैगी है। टैक्निकल पॉइंट जो मैम ने शेयर किए बिल्कुल बच्चे लिए जानने जरूरी ने, एक यही उन्होंने न्यूजीलैंड एक्सपर्ट टीम तो जो कोई जुड़ता भी ईवन पेन तक पुछ सकते हैं किहड़े कलर का यूज़ किया किहड़ा पेन सी ताकि तुसी खुद इनवॉल्व सी कि नहीं वो पता लग सके बिल्कुल, जिते जे नॉलेज ना हो कंसल्टेंट नूं और हैंड रिटन के बजाय कंप्यूटराइज्ड भेजेगा तो नैचुरली एम्बेसी नूं शक पेगा कि दाल दे विच कला हैगा, और जदों शक दी गल आती है तो ज़्यादा ग्रिलिंग वाली जी है बहुत ज़्यादा डिटेल दे विच इंटरव्यू लिती जाती है फिर मुश्किल हो जाता बच्चे नूं। सुपाल मैम काफ़ी जगह भी देखा गया बच्चों के नाम तो प्रोफाइल फाइलें नहीं लाई जाती कंपनी, मतलब बच्चे के नाम तो ला दी जाती है कंपनी का नाम नहीं दिता जाता, उस चीज़ का भी नुकसान है बच्चे कोई? बिल्कुल हाँ जी, स्टूडेंट नूं इस चीज़ का नुकसान हो सकता है क्योंकि इंटरव्यू दे विच मोस्टली वीजा ऑफिसर भी पूछ लेंगे कि थोड़ा एजेंट कौन सी, थोड़ी प्रोफाइल है जी किन्ने रिप्रेजेंट की एम्बेसी दे विच, की स्टूडेंट नूं नॉलेज है इस चीज़ की या नहीं, तो नैचुरली जो क्वेश्चन कुछ गलत हो जाता है तो फिर वो प्रोफाइल पर बैड इंपैक्ट हो सकता है उसका। पाइनियर बारे सुखपाल जी असी काफ़ी बार डिस्कस किया काफ़ी शोज़ तो रवि जी भी साढ़े नाल जुड़े हैं मैम भी जुड़े थे जिहड़े कैनेडा सर्विस देंदे हैं, ठीक है हुण तुसी अज पहली वारी शो तो न्यूजीलैंड एक्सपर्ट टीम वालों साडे नाल जुड़े हो, मैं न्यूजीलैंड दा सक्सेस रेट पाइनियर वालों ते सर्विसेज बारे जानना चाहुंदा की कहना? न्यूजीलैंड दा जिहड़ा सक्सेस रेट है वो काफ़ी अच्छा हैगा बट हाँ प्रोफाइल है जिहड़ी वो स्टूडेंट दी गुड होनी चाहिए है, इदां नहीं कि मैं आयल्स नहीं कर सकता या मैं मेरी इंग्लिश गुड नहीं है तो मैं न्यूजीलैंड भेज दो, इदां दा कुछ नहीं है, और स्टूडेंट्स नूं स्पैशली असीं रेकमेंड करते हैं कि सब तो पहला हूँ तो साफ ही है क्लीयर ही है कि जो फाइल्स लगनिया ही नहीं है विदाउट आयल्स अक्टूबर तो स्टूडेंट में यही गाइड करी दे कि वो आयल्स करके आन, सो अगर
ਜਿਹੜੀ ਪ੍ਰੋਫਾਈਲ ਹੈ ਜਿਹੜੀ ਸਟੂਡੈਂਟ ਦੀ ਫਾਈਲ ਸਬਮਿਟ ਹੋਈ ਹੈ ਐਮਬੈਸੀ ਦੇ ਵਿੱਚ ਅਗਰ ਉਹ ਅੱਛੇ ਤਰੀਕੇ ਨਾਲ ਸਬਮਿਟ ਕੀਤੀ ਗਈ ਹੈ ਐਮਬੈਸੀ ਦੇ ਵਿੱਚ ਵਧੀਆ ਤਰੀਕੇ ਨਾਲ ਰਿਪ੍ਰੈਜ਼ੈਂਟ ਕੀਤੀ ਗਈ ਹੈ ਜੋ ਡਾਕੂਮੈਂਟਸ ਨੇ ਉਹ ਪ੍ਰੋਪਰ ਤਰੀਕੇ ਨਾਲ ਲਗਾਏ ਗਏ ਹੈ ਜੋ ਜੋ ਐਮਬੈਸੀ ਦੇ ਰਿਕੁਆਇਰਡ ਡਾਕੂਮੈਂਟਸ ਨੇ ਅਗਰ ਉਹ ਪ੍ਰੋਪਰ ਤਰੀਕੇ ਨਾਲ ਸਬਮਿਟ ਕੀਤੇ ਗਏ ਹੈ ਤਾਂ ਨੈਚੁਰਲੀ ਸਕਸੈਸ ਰੇਟ ਅੱਛਾ ਰਹੇਗਾ ਜੇ ਪਾਇਨੀਅਰ ਦੀ ਟੀਮ ਦੀ ਗੱਲ ਕਰੀਏ ਤੁਹਾਡੀ ਟੀਮ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ ਸਕਸੈਸ ਰੇਟ ਦੇਖਣ ਨੂੰ ਮਿਲ ਰਿਹਾ ਨਿਊਜ਼ੀਲੈਂਡ ਦਾ न्यूजीलैंड का सक्सेस रेट बहुत बढ़िया है बट हाँ पिछे कुछ जो सोर्स ऑफ फंड्स करके कुछ प्रॉब्लम्स आईयां सीगियां बट वीजा ऑफिसर ने फिर डिमांड की कि सानू उस चीज़ का सोर्स चाहिए जो तुसी फाइल्स दे विच फाइल्स दे विच सबमिट किए हैं थोड़े स्टूडेंट्स ने फंड्स दिखाए हैं सानू उन्हां दे एविडेंस चाहिए ने तो फिर उस स्टूडेंट नू जिहड़े एविडेंस सीगे ओह सबमिट किए गए तो थोड़ी प्रॉब्लम तो बाद लेकिन हाँ ठीक है उस टाइम भी सक्सेस रेट अच्छा सीगा प्रोफाइल्स का सो अज असी न्यूजीलैंड बारे गल की है पाइनियर इमीग्रेशन नाल डॉक्टर रवि गर्ग भी साढ़े नाल मौजूद रहे ने थोड़े मन दे विच कोई भी सवाल ऐसा रह गया जिहड़ा असी नहीं शेयर कर पाए न्यूजीलैंड बारे तुसी उन्हां दी टीम नाल राबता कायम करना चाहुंदे हो तां सुखपाल मैम दे टीम दे नंबर ते या रवि जी नाल खुद मिल के भी तुसी ओह राबता कायम कर सकदे हो ऑफिस एड्रैस चल रहे ने नंबर चल रहे ने कॉल करके मैसेज करके अपना जिहड़ा राबता कायम किया जा सकता सो शो का समा नहीं अलाउ कर रहा जी डिस्कशन अगे वा सके थोड़े लिए रस्ते खोलने ने तुसी किसी भी टाइम इन्हें तक अपनी जी गलबात पहुँचा सकते हो रवि जी सुखपाल जी अज्ज शो दे विच आने लई बहुत बहुत धन्यवाद बहुत बहुत धन्यवाद सो धन्यवाद जी सारे दर्शकों का टैक्नीकल टीम का जिन्हें सदका शो थोड़े तक पहुँच रहा है खासकर जो स्टूडेंट साढ़े नाल जुड़े ने पाइनियर वालों सर्विस लेना चाहते हैं उन्हें तक दस दूँ जी बुधवार वाले दिन जो पाइनियर का मोगा ऑफिस है रवि जी उत्थे जिहड़े आप मौजूद रहिंदे ने ते वीरवार जलंधर ऑफिस बाकी जिहड़े दिन ने वो चंडीगढ़ ऑफिस में मिलते हैं तुसीं बुधवार मोगा या वीरवार जलंधर विखे खुद रवि जी नूं मिलके भी अपनी क्वेरीज जिहड़ियां सांझियां कर सकते हो सो शो नूं इत्थे खत्म करदे हां अपने दोस्त अमन नूं दिओ इजाजत सत श्री अकाल